बिस्मिल्लाह रहमान रहीम। अस्सलाम वालेकुम फरीद, ठीक हो दोस्तों? कराची सब्जी मंडी गड्डी मतलब भाई जुबैर साहब आख्या भी रात गड्डी लोड हो जाती तो खिलाना नाम तुम और इन्नी हुई छोटी गड्डी और आ कोई ना अपना नंबर आ अपनी गड्डी सुबह सुबह 5 बजे आके बस दूर बिरा जे गया आख्या भी उठी हो लोड करो गड्डी इसे गोदाम जेडे गोदाम पिछले चक्कर लोड मतलब ये तो पेटियां लोड की हाँ सारी सारी गड्डी फूल लोड हो गई है उससे गोदाम की लोड माल अज तक कि है कुछ पेटियां हैं शिमला मरा चलिया मतलब कुछ हैं बोरी वाला माल बोरी वाले माल में बर्फ लगती है पेटी वाले माल में बर्फ कोई नहीं लगती भी पेटी वाले माल के होंगे ने रंधी होंगी नाले वैसे शिमला मरा बर्फ कोई नहीं लगती ये दुई बोरी वाला माल है इस दुई लम्मी मरा चाहिए सावी मरा उसमें बर्फ लेते थे गड्डी अपनी माशाल्लाह बाहर खलोती वो पहले अगे अगली पास से पेटियां लगियां पई हैं मतलब शिमला मरा चली पेटियां प्लांट पे उस तो बाद पीछे हैं बोरियां बोरियां तो भी खावा मरचा दी बोरियां ये बोरियां दी बोरियां दे विच पई हैं मरचा सावियां इस तरह दी मरचा जिवें ये मरचां दे भी ना होंदे नी कोई शर्मीली ते कोई नागिन ते कोई किवें ते कोई किवें इस तरह करके ना मरचां दे भी ना होंदे कोई शहजादी एक नसल है मरचां दी इवें तरह करके ये विरा चंदे वे दिन मजदूर विरा ये मरचां दे भी ना होंदे कोई शर्मीली ते कोई शहजादी ते आ अच्छा ये बारह नस्ल वाह भाई वाह भाई और दसते पे भी बारह नस्ल हैं जी मर्चा दिया एवं ये केड़ी नस्ल है ये शहजादी है जिंदाबाद असी शहजादी लै गए जिंदाबाद जिला कोटली अस चाह पीती है भी पींदे हो तो ओला गेट लॉक करी लॉक करी ओला गेट उरला गेट लॉक करी चार गाड़ी निकलते पता भी नहीं चल गया उधर तो वो जगह बहुत तंग था ना हाँ ये ठीक है वो तो होना है चलो असी पीती है भी चाह होना दोस्तों ये वेखो छोटा मजदा नहीं खलोता इस वे बर्फ दे बुला के तुहान भी खावा इस दे विच बर्फ दे बुलाक ये बर्फ चा चा के एक पट्टी बर्फ दी उत्तू एक बोरी एक पट्टी बर्फ दी उत्तू एक बोरी इन तरह ताकि मर्चा फ्रैश रहे वो होटल है जी जेडे होटल तो पिछले चक्कर गड्डी लोड होंगी पी आते नाश्ता किया अगे मैं गया उ बुजू किया है दे होटल से तो सजाण ले मैं कहता है ओ दो कप चाह चाह बनाओ चाह चाय बनाओ चलो को केक बिस्किट लाया जनाब की हाल है कितने पैसे पैसे कितने पैसे पैसे कितने हो गए हमारे चार बिस्किट छोटे रस्से त्रिपाला मजदूर बिरा नाल होके दिवेंदे पण ते गड्डी अपनी टाइमो टाइम इंशाला लोड होगी जाना कितने इंशाल्लाह जाना है अपना पिशावर अज इस्लामाबाद नहीं है मैं पहले खुश हुआ कि इस्लामाबाद है लेकिन पिशावर दमाल है
ਸਾਡੇ ਅੱਡਾ ਮੈਨੇਜਰ ਸਾਹਿਬ ਬੈਠੇ, ਕੋਈ ਨਹੀਂ, ਟੇਬਲ ਖਾਲੀ ਪਿਆ। ਟੈਲੀਫੋਨ ਕਰਦੇ ਹਾਂ ਵੀ ਕਿੱਥੇ ਨੇ, ਆ ਕੇ ਸਾਨੂੰ ਬਿਲਟੀ ਬਣਾ ਕੇ ਦੇ ਕੇ ਜਾਵੇ। ਬਿਲਟੀ ਲੈ ਲਈ ਦੋਸਤੋ ਪਿਸ਼ਾਵਰ ਦੀ, ਜਦ ਕਿਰਾਇਆ ਪਤਾ ਹੀ ਕਿੰਨਾ ਲੱਗਾ। ਪਿਛਲੇ ਚੱਕਰ ਸਾਡਾ ਇਸਲਾਮਾਬਾਦ ਦਾ 195 ਹਾ, ਇਸ ਚੱਕਰ ਪਿਸ਼ਾਵਰ ਦਾ ਸਾਡਾ 190। ਬਸ ਤਾਂ ਮਾਰਕੀਟ ਦਾ ਹਿਸਾਬ ਹੁੰਦਾ, ਮਾਰਕੀਟ ਦਾ ਹਿਸਾਬ ਹੁੰਦਾ, ਕਦੀ ਜ਼ਿਆਦਾ ਕਦੀ ਥੋੜ੍ਹੀ। ਹਾਲਾਂਕਿ ਡੀਜ਼ਲ ਹੀ ਅੱਗੇ ਨਾਲੋਂ ਵਧਿਆ ਹੋਇਆ ਮਹਿੰਗਾ। ਸਲਫ ਮਾਰੀ ਬੈਠਾ, ਹੁਣ ਇਨਸ਼ਾਅੱਲਾ ਰਵਾਨਾ ਹੋਣਾ। ਪ੍ਰੈਸ਼ਰ ਪੂਰਾ ਉਸੇ ਤੋਂ, ਤਾਂ ਪ੍ਰੈਸ਼ਰ ਵਾਲੀ ਲਾਲ ਲੀਕੇ 'ਤੇ ਹੈ ਸੂਈ, ਜਿਵੇਂ ਪ੍ਰੈਸ਼ਰ ਪੂਰਾ ਉਸੀ, ਉਸ ਤੋਂ ਬਾਅਦ ਤੁਰਤਾ ਇਨਸ਼ਾਅੱਲਾ। ਗੱਡੀਆਂ ਜਿਹੜੀਆਂ ਆਈਆਂ ਖਲੋਤੀਆਂ ਨੇ, ਇਹਨਾਂ ਦੇ ਵਿੱਚ ਹਿੰਡਵਾਣਾ ਲੋਡ ਹੈ। ਹਿੰਡਵਾਣਾ ਮਤਲਬ ਚੱਲ ਗਿਆ ਸਿੰਧ ਵਾਲਾ ਲੋਕਲ, ਆਮ ਹਿੰਡਵਾਣਾ। ਇਹ ਜਿਹੜੇ ਉੱਤੇ ਬੈਠੇ ਨੇ ਬੰਦੇ, ਇਸ ਗੱਡੀ ਦੇ ਉੱਤੇ ਜਿਹੜੇ ਬੰਦੇ ਬੈਠੇ ਨੇ ਵਪਾਰੀ, ਇਹ ਖਰੀਦਦਾਰ ਹਨ। ਹਿੰਡਵਾਣਾ ਵੇਖ ਚਾਹ ਕੇ ਅਤੇ ਖਰੀਦੂ ਹੋ ਸਕਣ। ਉਹ ਵੇਖੋ ਰਮਜ਼ਾਨ ਸ਼ਰੀਫ ਹੈ ਤਾਂ ਇੱਥੇ ਇਹਨਾਂ ਦੇ ਵਾਰੇ ਨਿਆਰੇ ਆਉਣੇ ਨੇ ਹਿੰਡਵਾਣੇ ਵਾਲਿਆਂ ਦੇ। ਹਿੰਡਵਾਣਾ ਅਤੇ ਖਰਬੂਜ਼ਾ, ਰਮਜ਼ਾਨ ਸ਼ਰੀਫ ਹੈ ਜ਼ਿਆਦਾ ਇਹ ਫਰੂਟ ਹੋ ਸੀ ਗਿਆ। ਜੀ ਦੋਸਤੋ, 7:30 ਸਵੇਰ, 7:30 ਦਾ ਟਾਈਮ ਹੈ ਅਤੇ ਨਿਕਲਿਆ। ਇਨਸ਼ਾਅੱਲਾ ਆਪਣੇ ਸਫ਼ਰ ਦਾ ਆਗਾਜ਼ ਕੀਤਾ ਅਤੇ ਜਾਣਾ ਇਨਸ਼ਾਅੱਲਾ ਪਿਸ਼ਾਵਰ ਹੈ। ਅਤੇ 40 ਘੰਟੇ ਟਾਈਮ ਹੈ, 36 ਘੰਟੇ ਹੁੰਦਾ ਇਸਲਾਮਾਬਾਦ ਦਾ ਟਾਈਮ, 40 ਘੰਟੇ ਹੁੰਦਾ ਪਿਸ਼ਾਵਰ ਦਾ ਟਾਈਮ। ਅਤੇ ਅੱਜ ਤਾਂ ਮਾਸ਼ਾਅੱਲਾ ਇੱਥੇ ਕਰਾਚੀ ਦੇ ਵਿੱਚ ਹੀ ਬੱਦਲਾਂ ਵਾਲਾ ਮੌਸਮ, ਖੂਬਸੂਰਤ ਮੌਸਮ, ਬਾਰਿਸ਼ ਵਾਲਾ। ਰਾਤੀ ਵੀ ਠੰਡੀ ਹਵਾ ਚੱਲਦੀ ਰਹੀ ਬਹੁ ਇੱਥੇ। ਪਹਿਲੇ ਰਸੇ ਪੱਟੇ ਛਿੱਕਣੇ ਆਣ, ਢਿੱਲੇ ਹੋਏ ਵਧੇ ਆਣ, ਅੱਗੇ ਕੋਲ ਛਿੱਕੇ ਟੂਲ ਖਲਾਦੇ ਖੋਲ ਦੂ, ਮੋੜ ਛਿੱਕਣੇ ਪਾਇਆ ਗਏ ਕਿ ਉਹਨੂੰ ਬਰਫ਼ ਲੱਗੀ ਹੋਈ, ਬਰਫ਼ ਖੁਰਦੀ ਹੈ, ਬੋਰੀਆਂ ਥੱਲੇ ਪਾਉਂਦੀਆਂ, ਇਸ ਵਜ੍ਹਾ ਗੱਡੀ ਹਵਾ, ਗੱਡੀ ਹਵਾ ਢੋ ਲੱਗਦੀ ਪਈ, ਔਰ ਹੈ ਵੀ ਇਹ ਗੁੱਸਾ ਵੀ ਹਵਾ, ਗੱਡੀ ਨੂੰ ਜਲਦੀ ਵਧੀ, ਗੱਡੀ ਨੂੰ ਤੁਰਨ ਨਹੀਂ ਦਿੰਦੀ ਪਈ ਹਵਾ। ਚਲਾਲ ਪੱਟੇ ਛਿੱਕ ਛਿੱਕੇ ਉੱਤੇ ਹੁਣ ਰਸੇ ਛਿੱਕਦੇ ਹਾਂ, ਰਸੇ ਛਿੱਕ ਕੇ ਨਾਲ ਮੌਸਮ ਨੂੰ ਵੇਖਦੇ ਹੋਇਆ ਸਮੇਂ ਛਿੱਕੀਏ, ਚੱਲ ਮੌਸਮ ਨੂੰ ਵੇਖਦੇ ਹੋਇਆ ਨਾ, ਬੱਦਲਾਂ ਵਾਲਾ ਮੌਸਮ ਵੇਖਦੇ ਹੋਇਆ, ਗੱਡੀਆਂ ਵਾਲੇ ਤਿਰਪਾਲਾਂ ਸੱਟਣ ਦੇ ਮਸਰੂਫ ਹਨ, ਅਤੇ ਹਵਾ ਗੁੱਲੀ ਹੋਈ ਹੋਵੇ ਤਾਂ ਤਿਰਪਾਲ ਗੱਡੀ ਦੇ ਉੱਤੇ ਸੱਟਣੀ ਵੀ ਮਾਨਾ ਰੱਖਦੀ ਹੈ। ਅੱਗੇ ਅਸੀਂ ਜਾਮ ਸ਼ੋਰੋਈ ਚੋਂ ਕਿਤੇ ਫਿਰ ਜਾਂਦੇ ਹਾਂ, ਅਸੀਂ ਕਾਜ਼ੀ ਅਹਿਮਦ ਵਾਲਾ ਰੋਡ, ਮਤਲਬ ਸੇਵਣ ਵਾਲਾ ਰੋਡ, ਇੰਡਸ ਹਾਈਵੇ 'ਤੇ। ਲੇਕਿਨ ਅੱਜ ਅਸੀਂ ਉਦੋਂ ਨਹੀਂ ਫਿਰਦੇ, ਅੱਜ ਅਸੀਂ ਜਾ ਰਹੇ ਹਾਂ ਸਿੱਧੇ ਸਿੱਧੇ ਇਨਸ਼ਾਅੱਲਾ ਹੈਦਰਾਬਾਦ। ਹੈਦਰਾਬਾਦ ਤੋਂ ਨੈਸ਼ਨਲ ਹਾਈਵੇ 'ਤੇ ਸਿੱਧੇ ਸਿੱਧੇ ਸਫ਼ਰ ਕਰਨਾ। ਉਸ ਦੀ ਵਜ੍ਹਾ ਬਈ ਹਾਲਾਤ ਤੁਹਾਡੇ ਸਾਹਮਣੇ, ਜੋ ਹਾਲਾਤ ਹੈ ਰੋਡਾਂ 'ਤੇ, ਦਿਨ ਦਿਹਾੜੇ ਵਾਰਦਾਤਾਂ ਹੋ ਜਾਂਦੀਆਂ, ਦਿਹਾੜੇ ਵਾਰਦਾਤਾਂ ਹੋ ਜਾਂਦੀਆਂ, ਜਿਸ ਵਜ੍ਹਾ ਤੋਂ ਉੱਤੇ ਅਸਾਂ ਆਖਿਆ ਵੀ ਲੁੱਗਾ ਜਿਹਾ ਰੋਡ ਹੁੰਦਾ, ਚਲੋ ਇਸ ਰੋਡ 'ਤੇ ਅਸੀਂ ਜਾਈਏ, ਸਿੱਧੇ ਸਿੱਧੇ ਚਲੋ N5 'ਤੇ, ਕੋਈ ਨਾ ਕੋਈ ਗੱਡੀ ਇਸ ਸਾਈਡ ਵੱਲ, ਨਾ ਤਾਂ ਦੂਜੀ ਸਾਈਡ ਵੱਲ ਹੁੰਦੀ ਹੈ ਨਾ। ਨਾਜ਼ਰੀਨ, ਆਹਲਾ ਕ੍ਰਾਸ ਕਰਕੇ ਅੱਗੇ, ਮਤਲਬ ਹੁਣ ਸ਼ਹੀਦਾਬਾਦ ਆਉਣ ਵਾਲਾ, ਅਤੇ ਪਿੱਛੇ ਤਾਂ ਆੜੂੰਗਾ ਜੜ ਬਣਿਆ ਹੋਇਆ ਡਾਢਾ, ਅਤੇ ਮਲੂਮ ਇੰਝ ਹੁੰਦਾ ਵੀ ਤੁਰਕਾ ਹੋਇਆ, ਤਰੁਕਾ ਆਇਆ ਬਾਰਿਸ਼ ਦਾ ਹੈਦਰਾਬਾਦ ਦੇ ਲਗਭਗ। ਅਤੇ ਇੱਥੇ ਤੋਂ ਧੁੱਪ ਨਿਕਲ ਗਈ ਚੰਗੀ, ਕੜਕਣੀ ਧੁੱਪ, ਅਤੇ ਕਣਕਾਂ ਜਿਹੜੀਆਂ ਮੈਂ ਵੇਖਦਾ ਪਿਆ ਮੂੰਹ, ਕਣਕਾਂ ਪੀਲੀ ਜਾਲ ਦਿੰਦੀਆਂ ਪਈਆਂ, ਮਤਲਬ ਅਗਰ ਇੰਨੀ ਧੁੱਪ ਨਿਕਲਦੀ ਰਹੀ ਜਿਵੇਂ ਹੁਣ ਧੁੱਪ ਹੈ, ਤਾਂ ਇਨਸ਼ਾਅੱਲਾ ਇੱਥੇ ਕੁਝ ਇਲਾਕਿਆਂ ਦੇ ਵਿੱਚ ਕਣਕਾਂ ਨੂੰ ਹੋਰ ਚੋਂ ਪੰਜਾਂ ਦਿਨਾਂ ਤੱਕ ਹੱਥ ਲੱਗ ਜਾ ਸੀ। ਇੱਕ ਜਾ ਤੇ ਵੱਡੀ ਪਈ ਵੇਖੀ ਵੀ ਹੈ ਅਸਾਂ ਕਣਕ ਪਿੱਛੇ, ਹੈਦਰਾਬਾਦ ਜਿਹੜਾ ਦਰਿਆ ਸਿੰਧ ਨਾ, ਹੈਦਰਾਬਾਦ ਪਿੱਛੇ ਦਰਿਆ ਸਿੰਧ ਵਾਲੀ ਪੁੱਲ ਦੇ ਨਾਲ ਕਣਕ ਵੱਡੀ ਪਈ ਵੇਖੀ।
ਕਹਿੰਦਾ ਪਿਆ ਕਾਫੀ ਟਾਈਮ ਦਾ ਨਾ ਟਰਾਲੇ ਦੇ ਪਿੱਛੇ ਲਿਖਿਆ ਹੋਇਆ ਹੈ ਬੋਰਡ ਇੱਕ ਲੱਗਾ ਹੋਇਆ ਮੁਤਵੱਜੇ ਹੋ ਬਲਾਇੰਡ ਸਪਾਟ ਬਈ ਡਰਾਈਵਰ ਨੂੰ ਨਾ ਨਜ਼ਰ ਆਉਣ ਵਾਲੀਆਂ ਜਗ੍ਹਾ ਉੱਤੇ ਲਿਖਿਆ ਬਾਏ ਜਾਨਬ ਸੇ ਓਵਰਟੇਕ ਬਣਾ ਹੈ ਉਹ ਵੇਖੋ ਹੁਣ ਇਹ ਕਾਫੀ ਟਾਈਮ ਦਾ ਇਹਦੇ ਥੱਲੇ ਵੀ ਕਾਸ਼ਨ ਨਹੀਂ ਵੇਖੋ ਥੱਲੇ ਵੀ ਇਹਦੀ ਕਾਸ਼ਨ ਨਹੀਂ ਕੰਪਨੀ ਦਾ ਟੈਂਕਰ ਵੀ ਹੈ ਥੱਲੇ ਇਸਦੀ ਕਾਸ਼ਨ ਨਹੀਂ ਕਾਫੀ ਟਾਈਮ ਦਾ ਉਤਲੀ ਲੈਣ ਇਸ ਮੱਲੀ ਹੋਈ ਹੈ ਹੁਣ ਜੇ ਥੱਲੋਂ ਅਸੀਂ ਓਵਰਟੇਕ ਨਾ ਕਰੀਏ ਤਾਂ ਕੀ ਕਰੀਏ ਪਿੱਛੇ ਬੜਾ ਲਿਖਾਇਆ ਹੋਇਆ ਵੀ ਜਿਹੜਾ ਨਾ ਬਾਏ ਜਾਨਬ ਸੇ ਓਵਰਟੇਕਿੰਗ ਮਨਾ ਹੈ ਲੇਕਿਨ ਹੈ ਵੀ ਬਣਾ ਖੱਬੀ ਬੱਸ ਓਵਰਟੇਕ ਕਰਨਾ ਜਾਇਜ਼ ਵੀ ਨਹੀਂ ਕਾਨੂੰਨ ਦੇ ਖਿਲਾਫ ਹੈ ਲੇਕਿਨ ਜਿਵੇਂ ਇਹ ਸਾਈਡ ਮੱਲੀ ਹੋਈ ਹੈ ਹੁਣ ਇਹ ਥੱਲੇ ਨਾ ਆਉਂਦਾ ਤਾਂ ਅਸੀਂ ਕੀ ਕਰੀਏ ਹੁਣ ਅਸੀਂ ਇਹਦੇ ਪਿੱਛੇ ਪਿੱਛੇ ਤਾਂ ਆ ਨਹੀਂ ਸਕਦੇ ਸਾਡੇ ਟਾਈਮ ਵਾਲਾ ਮਾਲ ਹੈ ਸਾਡੀ ਸਪੀਡ ਹੋ ਰਹੀ ਉਹਦੀ ਹੋ ਰਹੀ ਨਾਦਰੀਨ ਸ਼ਹੀਦਾਬਾਦ ਯਾਰੂ ਦਾ ਹੋਟਲ ਜਿੱਥੇ ਅੱਗੇ ਖਲੋਂਦੇ ਆ ਇਹ ਰੋਟੀ ਖਾ ਲਵੀ ਯਾਰ ਭੁੱਖ ਬੜੀ ਲੱਗਦੀ ਪਈ ਹੈ ਦੁਪਹਿਰ ਹੋ ਗਏ ਹੁਣ ਦੁਪਹਿਰ ਦਾ ਟਾਈਮ ਹੈ ਅੱਗੇ ਖਿਲਾਰੀਏ ਇਹਨਾਂ ਥੋਗਾ ਅੱਗੇ ਖਿਲਾਰੀਏ ਵੀ ਮੁੜ ਨਿਕਲਣ ਵੀ ਤਾਂ ਸੌਖੇ ਨਿਕਲੀਏ ਸੌਖੇ ਸੌਖੇ ਇਹ ਪਰ ਖਿਲਾਰੀਏ ਕਿ ਸਾਇੰਸਾਂ ਮੈਂ ਖਲੀ ਰਹੀ ਜੀ ਦੋਸਤੋ ਮੈਂ ਕਿ ਘੰਟਾ ਡੇਢ ਸਾਈ ਗਿਆ ਮੂੰ ਅਤੇ ਹੁਣ ਅਸੀਂ ਅੱਲਾ ਖੈਰ ਰੱਖੇ ਮੋਰੋ ਕਰਾਸ ਕੀਤਾ ਮੋਰੋ ਕਰਾਸ ਕੀਤਾ ਅਤੇ ਇੱਥੇ ਨਾ ਕਣ ਫੁਹਾਰ ਲੱਗੀ ਹੋਈ ਥੋੜ੍ਹੀ ਬਹੁਤੀ ਕਿਸੇ ਕਿਸੇ ਵੇਲੇ ਨਾ ਸਕਰੀਨ ਉੱਤੇ ਕਣੀਆਂ ਆ ਜਾਂਦੀਆਂ ਮੋਰੋ ਤੋਂ ਅੱਗੇ ਥੋੜ੍ਹਾ ਜਿਹਾ ਸਫ਼ਰ ਕਰੀ ਹੋਈ ਨਾ 20 ਕਿਲੋਮੀਟਰ ਹੈ ਗਲਬਨ 20 ਜਾਂ 25 ਕਿਲੋਮੀਟਰ ਉਸ ਤੋਂ ਬਾਅਦ ਹੁੰਦਾ ਨੁਸ਼ਹਿਰੋ ਫਿਰੋਜ਼ ਜ਼ਿਲ੍ਹਾ ਨੁਸ਼ਹਿਰੋ ਫਿਰੋਜ਼ ਤਹਿਸੀਲ ਹੈ ਮੋਰੋ ਤਲਕਾ ਸਦਿੰਦੇ ਨੇ ਸਿੰਧੀ ਦੇ ਵਿੱਚ ਤਲਕਾ ਮੋਰੋ ਜ਼ਿਲ੍ਹਾ ਨੁਸ਼ਹਿਰੋ ਫਿਰੋਜ਼ ਨੁਸ਼ਹਿਰੋ ਫਿਰੋਜ਼ ਦਾ ਬਾਈਪਾਸ ਹੈ ਬਾਈਪਾਸ ਤੋਂ ਫਿਰਨਾ ਪੈਂਦਾ ਲੇਕਿਨ ਹਾਲੇ ਤੱਕ ਅਸੀਂ ਨੁਸ਼ਹਿਰੋ ਫਿਰੋਜ਼ ਨਹੀਂ ਅਪੜਿਆ ਨੁਸ਼ਹਿਰੋ ਫਿਰੋਜ਼ ਤੋਂ ਅਸੀਂ ਪਿੱਛੇ ਵਧੇ ਹਾਂ ਅਤੇ ਇਤਨਾ ਰਸ਼ ਕੋਈ ਨਹੀਂ ਅੱਜ ਰੋਡ 'ਤੇ ਮਤਲਬ ਟਰਾਲਿਆਂ ਦਾ ਕੁਝ ਜ਼ਿਆਦਾ ਰਸ਼ ਨਹੀਂ ਹੈ ਘੱਟ ਹੈ ਅੱਗੇ ਦੀ ਨਿਸਬਤ ਅੱਜ ਰਸ਼ ਘੱਟ ਹੈ ਅਤੇ ਚਲੋ ਅੱਲਾ ਖੈਰ ਕਰ ਅਸੀਂ ਦੁਆ ਕਰੇ ਸੋ ਅੱਲਾ ਪਾਕ ਸਾਨੂੰ ਖੈਰ ਹੀ ਲੈ ਜਾਵੇ ਔਰ ਹਰ ਡਰਾਈਵਰ ਬਿਰਾ ਦੀ ਅੱਲਾ ਪਾਕ ਨਿਗਹਿਬਾਨੀ ਫਰਮਾਵੇ ਹਿਫਾਜ਼ਤ ਫਰਮਾਵੇ ਅਤੇ ਇਨਸ਼ਾਅੱਲਾ ਪਿਸ਼ਾਵਰ ਜਾਣਾ 40 ਘੰਟੇ ਆਪਣਾ ਟਾਈਮ ਹੈ ਇਸਲਾਮਾਬਾਦ ਦਾ 36 ਘੰਟੇ ਟਾਈਮ ਆਉਂਦਾ ਹਾਂ ਆਪਣਾ ਹੈ 40 ਘੰਟੇ ਟਾਈਮ ਉਮੀਦ ਕਰੇ ਨਾ ਅਸੀਂ ਟਾਈਮ 'ਤੇ ਪਹੁੰਚ ਦਿੱਸਾਂ ਥੋੜ੍ਹੋ ਤੋੜ ਇਨਸ਼ਾਅੱਲਾ ਮੋਟਰਵੇ ਦਿੱਸਾਂ ਥੱਲੋਂ ਯਾਰ ਟਾਈਮ ਕਾਫੀ ਜ਼ਾਇਆ ਹੁੰਦਾ ਡੀਜ਼ਲ ਦਾ ਵੀ ਖਰਚਾ ਜ਼ਿਆਦਾ ਹੋ ਜਾਂਦਾ ਥੱਲੋਂ ਬੰਦਾ ਜਾਵੇ ਤਾਂ ਮੋਟਰਵੇ 'ਤੇ ਜਾਵੇ ਚਲੋ ਟੂਲ ਟੈਕਸ ਤਾਂ ਜ਼ਿਆਦਾ ਲੱਗ ਜਾਂਦਾ ਲੇਕਿਨ ਇਹ ਹੈ ਵੀ ਚਲਾਨ ਵੀ ਹੋ ਜਾਂਦਾ ਟੂਲ ਟੈਕਸ ਹੀ ਜ਼ਿਆਦਾ ਲੱਗ ਜਾਂਦਾ ਲੇਕਿਨ ਇਹ ਗੱਡੀ ਵੀ ਸੌਖੀ ਗਈ ਆਪ ਹੀ ਸੌਖਾ ਗਿਆ ਆਰਾਮ ਸਕੂਨ ਦੇ ਨਾਲ ਆਪਣਾ ਮਹਿਫੂਜ਼ ਸਫ਼ਰ ਕੀਤਾ ਇਸ ਵਜ੍ਹਾ ਤੋਂ ਕੋਸ਼ਿਸ਼ ਕਰਦਾ ਇਨਸ਼ਾਅੱਲਾ ਇਨਸ਼ਾਅੱਲਾ ਅਸੀਂ ਸੱਖਰ ਦੇ ਵਿੱਚੋਂ ਮੋਟਰਵੇ ਚੜੀਏ ਕਰਾਚੀਓਂ ਨਿਕਲਿਆ ਮੌਸਮ ਖਰਾਬ ਆ ਮਤਲਬ ਬਾਰਿਸ਼ ਵਾਲਾ ਮੌਸਮ ਆ ਬੱਦਲਾਂ ਵਾਲਾ ਮੌਸਮ ਆ ਅੱਗਾ ਮੁੜ ਕੁਝ ਇਲਾਕੇ ਐਸੇ ਆ ਜਿੱਥੇ ਧੁੱਪ ਵੀ ਨਿਕਲੀ ਰਹੀ ਲੇਕਿਨ ਗੱਡੀਆਂ ਜਿਹੜੀਆਂ ਅਸੀਂ ਵੇਖੀਆਂ ਨਾ ਤਰੱਕੀ ਹੋਈਆਂ ਵੇਖੀਆਂ ਲਿਤੜੀਆਂ ਹੋਈਆਂ ਵੇਖੀਆਂ ਗੱਡੀਆਂ ਬਾਰਿਸ਼ ਦੀਆਂ ਜਿਵੇਂ ਮੋਰੋ ਟੱਪੇ ਆ ਅਤੇ ਹੁਣ ਅਸੀਂ ਹਾਂ ਆਏ ਖੈਰਪੁਰਾ ਵਣ ਵਾਲਾ ਥੋੜ੍ਹੀ ਥੋੜ੍ਹੀ ਕਣ ਫੁਹਾਰ ਦੀ ਹੈ ਖੁੱਲ੍ਹ ਕੇ ਨਹੀਂ ਬਾਰਿਸ਼ ਆਈ ਖੁੱਲ੍ਹ ਕੇ ਬਾਰਿਸ਼ ਹੁੰਦੀ ਤਾਂ ਧੂੜ ਮਿੱਟੀ ਗੱਟਾ ਲੁੜ ਜਾਵੇ ਆ ਹਰ ਸ਼ਾਇਦ ਸਾਫ਼ ਸੁਥਰੀ ਹੋ ਜਾਵੇ ਕਿੱਚੜ ਦਾ ਬਣਿਆ ਹੋਇਆ ਰੋਡ 'ਤੇ ਸਲਿਪਿੰਗ ਬਣੀ ਹੋਈ ਰਾਹ ਦੇ ਵਿੱਚ ਸਲਿਪਿੰਗ ਦੀ ਵਜ੍ਹਾ ਤੋਂ 3-4 ਗੱਡੀਆਂ ਲੱਗੀਆਂ ਪਈਆਂ ਜੀ ਵੇਖੀਆਂ ਨਾ ਬੰਦਾ ਸਪੀਡ ਮਾਰ ਸਕਦਾ ਇਸ ਸਲਿਪਿੰਗ ਦੀ ਵਜ੍ਹਾ ਰੋਡ 'ਤੇ ਚਿੱਕੜ ਦੇ ਜੋ ਹੈ ਅਤੇ ਬਾਹਰ ਦੀ ਕੁਝ ਇਸ ਤਰ੍ਹਾਂ ਦੀ ਕੰਡੀਸ਼ਨ ਹੈ ਇਹ ਵੇਖੋ
खैरपुर के नेड़े हैं तो अगू है विक सौ एक ट्राला एल की शक्ल है पै ये भी मेरे ख्याल ये स्लिपिंग की वजह तो यह होया इस तरह स्लिप हो गए इस तरह हो गया ब्रेक मारी उस तुम जिमें ना खैरपुर के इलाके हदे निगाह ताई खजिया ही खजिया नजर आंदी ना सीधा रोड रोड तो लग जाने रोड तो भी किंदा था या अकेला नजर आंदा या खजिया नजर आंदी खैरपुर के इलाके इत्थे रोड के नाल ਤੁਸੀਂ ਅਗਰ ਇਸ ਪਾਸੇ ਤੁਹਾਡਾ ਚੱਕਰ ਲੱਗਦਾ ਤਾਂ ਤੁਹਾਨੂੰ ਇਸ ਤਰ੍ਹਾਂ ਦੀਆਂ ਛੋਟੀਆਂ ਛੋਟੀਆਂ ਦੁਕਾਨਾਂ ਜਿਵੇਂ ਉਹ ਸਾਹਮਣੇ ਦੁਕਾਨ ਹੈ ਇਸ ਤਰ੍ਹਾਂ ਦੀਆਂ ਛੋਟੀ ਛੋਟੀਆਂ ਦੁਕਾਨਾਂ ਰੋਡ ਦੇ ਨਾਲ ਵੇਖਣ ਨੂੰ ਮਿਲ ਸਕਣ ਇਹਨਾਂ ਦੁਕਾਨਾਂ 'ਤੇ ਖਜੂਰ ਪਈ ਹੁੰਦੀ ਹੈ ਡੱਬਿਆਂ ਦੇ ਵਿੱਚ ਸਾਰਾ ਸਾਲ ਹੀ ਲੈ ਕੇ ਬੈਠੇ ਹੁੰਦੇ ਖਜੂਰ ਖਜੂਰ ਨਾਲ ਅਚਾਰ ਵੀ ਹੁੰਦਾ ਕੋਈ ਇੱਕ ਦੋ ਆਈਟਮਾਂ ਹੋਰ ਹੀ ਹੁੰਦੀਆਂ ਨੇ ਛੱਬੀਆਂ ਜਿਹੜੀਆਂ ਹੁੰਦੀਆਂ ਜਿਹਦੇ ਵਿੱਚ ਰੋਟੀ ਰੱਖ ਕੇ ਖਾਂਦੇ ਹਾਂ ਉਹ ਛੱਬੀਆਂ ਵੀ ਬਣੀਆਂ ਹੋਈਆਂ ਪਈਆਂ ਹੁੰਦੀਆਂ ਨੇ ਜਿਹੜਾ ਬੋਰਡ ਲੱਗਾ ਖਲਾ ਸੱਖਰ 15 ਕਿਲੋਮੀਟਰ ਮੁਲਤਾਨ 470 ਪੁੰਨੂ ਆਕਿਲ 49 ਅਤੇ ਖੈਰਪੁਰ ਇਸ ਪਾਸੇ 10 ਕਿਲੋਮੀਟਰ ਸੱਖਰ ਇਸ ਪਾਸੇ ਲਿਖਿਆ ਹੋਇਆ 15 ਕਿਲੋਮੀਟਰ खजूर वाली दुकान है मैं खासी भी को खजूर अच चख लीए तो खजूर लाभ जासी है एक खजूर वाली दुकान है जी की हाल है जी ठीक हो खुश हो हाँ खजूर को सही जी सानू दे अच्छी है अच्छा ਜਿਹੜੀ ਸਹੀ ਜੀ ਹੈ ਸਾਨੂੰ ਉਹ ਤੁਸੀਂ ਦੇ ਦਿਓ ਆਪਣੀ ਇਮਾਨਦਾਰੀ ਤੇ ਦੇ ਦਿਓ ਇਹ ਠੀਕ ਹੈ ਕੀ ਰੇਟ ਹੈ 650 ਕਾ ਹੈ ਕਿਲੋ ਅੱਛਾ ਚਲੋ ਕਿਲੋ ਦੇ ਦਿਓ ਛਾਪਰ ਦੇ ਬੇਕਰ ਵੀ ਛਾਪਰ ਦੇ ਦਿਓ ਅਚਾਰ ਵੀ ਹੁੰਦਾ ਤੁਹਾਡੇ ਕੋਲ ਵਾਹ ਅਚਾਰ ਦਿੱਤਾ साढ़े को टाइम वाला माल नहीं मेहरबानी अभी टाइम वाला माल है किसी दिन ना आपके पास वीडियो शीडियो दोबारा बनाएंगे इंशाल्लाह नाज़रीन सक्कर चौक पिछले चक्कर इधर टप गया से माल जी इधर बढ़ गया
ਅੱਜ ਅੱਲਾ ਖੈਰ ਰੱਖੇਗਾ ਸਿੱਧੇ ਜਾਂਦੇ ਪਏ ਹਾਂ ਇਹ ਹੈ ਸੱਖਰ ਚੌਕ ਬਾਰਿਸ਼ ਥੋੜ੍ਹੀ ਥੋੜ੍ਹੀ ਲੱਗੀ ਹੋਈ ਹੈ ਜਿਵੇਂ ਪਹਿਲੇ ਆ ਉਂਝ ਦੀ ਨੇ ਹੁਣ ਵੀ ਸਲੀਪਿੰਗ ਡੈਡੀ ਬਣੀ ਹੋਈ ਸਲੀਪਿੰਗ ਦੇ ਵਿੱਚ ਭਾਵੇਂ ਇਤਿਹਾਸ ਨਾਲ ਗੱਡੀ ਚਲਾਉਣੀ ਪੈਂਦੀ ਹੈ ਅੱਗੇ ਜਾਂਦੇ ਹਾਂ ਉੱਥੇ ਪੰਪ 'ਤੇ ਖਲੋ ਕੇ ਰਸਤੇ ਰੁਸਤੇ ਛਿੱਕਦੇ ਹਾਂ ਰਸਤੇ ਛਿੱਕ ਕੇ ਅਤੇ ਇਨਸ਼ਾਅੱਲਾ ਕੋਸ਼ਿਸ਼ ਕਰਿੰਦੇ ਹਾਂ ਮੋਟਰਵੇਜ ਚੜ੍ਹਨ ਦੀ ਅਗਰ ਚੜ੍ਹਨ ਦੀ ਤੋਨੇ ਤਾਂ ਠੀਕ ਹੈ ਜੇ ਨਾ ਤਾਂ ਮੁੜ ਥੱਲੂ ਥੱਲੂ ਜਾਵਣਾ ਪਊਸੀ ਨੈਸ਼ਨਲ ਹਾਈਵੇ 'ਤੇ ਅੱਗੇ ਇਕਬਾਲਾਂ ਬਾਦੂ ਜਾਂ ਜ਼ਹਿਰ ਪੀਰ ਜਾਂ ਅੱਗਾਂ ਕਿਸੇ ਹੋਰ ਇੰਟਰਚੇਂਜ ਤੋਂ ਮੁੜ ਚੜ੍ਹਦੇ ਸਾਂ ਇੱਥੋਂ ਅਕਸਰ ਨਾ ਵੱਡੀਆਂ ਗੱਡੀਆਂ ਨੂੰ ਨਹੀਂ ਚੜ੍ਹਨ ਦੇ ਅੰਦਰ ਸੱਕਰ ਆਪਣਾ ਡੇਟਾ ਤਾਂ ਕੋਈ ਦਿੰਦਾ